ਚੈਨਲ ਸੁਪਨ ਉਡਾਰੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੇਰੇ ਯਾਨੀ ਖੁਸ਼ਪ੍ਰੀਤ ਸ਼ੇਰਗਿੱਲ ਵੱਲੋਂ ਸਵਾਗਤ ਹੈ। ਪਿਆਰੇ ਦਰਸ਼ਕੋ, ਅਸੀਂ ਤੁਹਾਡੇ ਰੂਬਰੂ ਕਰਦੇ ਹੁੰਨੇ ਆ ਇਲਾਕੇ ਦੀ ਨਾਮਵਰ ਸ਼ਖਸੀਅਤ ਤੇ ਇਸੇ ਕੜੀ ਨੂੰ ਅੱਗੇ ਤੋਰਦੇ ਹੋਏ ਅੱਜ ਅਸੀਂ ਤੁਹਾਡੇ ਰੂਬਰੂ ਕਰਨ ਲੱਗੇ ਆ ਡਾਕਟਰ ਗੁਰਕਿਰਪਾਲ ਸਿੰਘ ਜੀ ਨੂੰ ਤੇ ਆਪਾਂ ਸਵਾਗਤ ਕਰ ਲੈਂਦੇ ਆ ਡਾਕਟਰ ਗੁਰਕਿਰਪਾਲ ਸਿੰਘ ਜੀ ਹੁਣਾਂ ਦਾ। ਸਰ ਬਹੁਤ-ਬਹੁਤ ਸਵਾਗਤ ਹੈ ਜੀ ਆਪ ਜੀ ਦਾ ਸਾਡੇ ਚੈਨਲ ਸੁਪਨ ਉਡਾਰੀ ਤੇ। ਧੰਨਵਾਦ ਖੁਸ਼ਪ੍ਰੀਤ ਜੀ, ਤੇ ਮੈਂ ਸੁਪਨ ਉਡਾਰੀ ਚੈਨਲ ਦੇ ਸਾਰੇ ਦਰਸ਼ਕਾਂ ਦਾ ਵੀ ਧੰਨਵਾਦ ਕਰਦਾ ਤੇ ਤੁਹਾਡੀ ਟੀਮ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਹੈ ਆਪਣੇ ਕੁਝ ਤਜਰਬੇ ਦਰਸ਼ਕਾਂ ਦੇ ਨਾਲ ਸਾਂਝੇ ਕਰਨ ਦਾ। ਉਮੀਦ ਹੈ ਵੀ ਉਹਨਾਂ ਨੂੰ ਪਸੰਦ ਆਉਣਗੇ ਨਾ ਜੀ। ਤੇ ਦਰਸ਼ਕੋ, ਡਾਕਟਰ ਗੁਰਕਿਰਪਾਲ ਜੀ ਹੁਣਾਂ ਬਾਰੇ ਮੈਂ ਤੁਹਾਨੂੰ ਕੁਝ ਵਿਲੱਖਣ ਗੱਲਾਂ ਦੱਸਣਾ ਚਾਹਾਂਗੀ, ਜਿਹਦੇ ਵਿੱਚੋਂ ਇੱਕ ਤਾਂ ਇਹ ਹੈ ਕਿ ਜੋ ਮੈਨੂੰ ਹੁਣੇ ਇਹਨਾਂ ਨੂੰ ਮਿਲਣ ਤੋਂ ਬਾਅਦ ਪਤਾ ਲੱਗੀ ਕਿ ਇਹਨਾਂ ਨੇ ਜੋ ਆਪਣੀ ਮੁੱਢਲੀ ਪੜ੍ਹਾਈ ਸੀ ਉਹ ਜਿਵੇਂ ਅਸੀਂ ਪਹਿਲੀ ਕਲਾਸ ਤੋਂ ਜਾਂ ਪਹਿਲੀ ਕੱਚੀ ਤੋਂ ਪਹਿਲੀ ਪੱਕੀ ਤੋਂ ਸ਼ੁਰੂ ਕਰਦੇ ਹਾਂ ਉਸ ਤਰ੍ਹਾਂ ਇਹਨਾਂ ਨੇ ਨਹੀਂ ਸ਼ੁਰੂ ਕੀਤੀ। ਸੋ ਮੈਂ ਜ਼ਿਆਦਾ ਇਸ ਬਾਰੇ ਨਾ ਦੱਸਦੇ ਹੋਏ ਆਪਾਂ ਨਾ ਇਹਨਾਂ ਤੋਂ ਹੀ ਪੁੱਛਣਾ ਚਾਹਾਂਗੇ ਕਿ ਡਾਕਟਰ ਗੁਰਕਿਰਪਾਲ ਜੀ, ਤੁਸੀਂ ਆਪਣੀ ਪੜ੍ਹਾਈ ਦਾ ਸਫ਼ਰ PhD ਤੱਕ ਪਹੁੰਚੇ ਤੁਸੀਂ ਤਾਂ ਸ਼ੁਰੂਆਤ ਕਿਵੇਂ ਹੋਈ ਤੇ ਬਚਪਨ ਦੇ ਵਿੱਚ ਇਹੋ ਜਿਹਾ ਕੀ ਸੀਗਾ ਕਿ ਤੁਸੀਂ ਸਿੱਧਾ ਹੀ 8ਵੀਂ ਕਲਾਸ ਦੇ ਵਿੱਚ ਜਾ ਕੇ ਦਾਖਲਾ ਲਿਆ? ਸੋ ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਜਾਣਕਾਰੀ ਦਿਓ। ਇਹਦੇ ਬਾਰੇ ਮੈਡਮ ਮੈਂ ਦੱਸਣਾ ਚਾਹੂੰਗਾ ਵੀ ਮੈਨੂੰ ਨਾ ਜਨਮਜਾਤ ਇੱਕ ਕੰਡੀਸ਼ਨ ਸੀਗੀ ਜਿਹੜੀ ਮਾਂ ਦੀ ਕੁੱਖ ਤੋਂ ਹੀ ਬੱਚਿਆਂ ਨੂੰ ਹੋ ਜਾਂਦੀ ਹੈ, ਉਹਨੂੰ ਅਸੀਂ ਕਹਿੰਦੇ ਹਾਂ ਸਪਾਈਨਾ ਬਾਈਫਿਡਾ। ਉਹ ਰੀੜ੍ਹ ਦੀ ਹੱਡੀ ਦੇ ਨਾਲ ਜੁੜਿਆ ਹੋਇਆ ਇੱਕ ਡਿਫੋਰਮਿਟੀ ਹੁੰਦੀ ਹੈ ਕਿਸਮ ਦੀ, ਤੇ ਉਹਦੇ ਕਰਕੇ ਮਤਲਬ ਮੈਂ ਤੁਰਨ ਫਿਰਨ ਤੋਂ ਅਸਮਰਥ ਸੀਗਾ ਤੇ ਹਾਲੇ ਵੀ ਮੇਰੀ ਜਿਹੜੀ ਤੋਰਾ ਫੇਰਾ ਉਹ ਲਿਮਟਿਡ ਹੈਗਾ, ਮੈਂ ਜ਼ਿਆਦਾ ਕੋਈ ਬਾਹਲਾ ਭੱਜ ਦੌੜ ਨਹੀਂ ਸਕਦਾ ਹੈ ਨਾ। ਤੇ ਉਹਦੇ ਕਰਕੇ ਕੀ ਸੀਗਾ ਕਿ ਜਿਵੇਂ ਆਮ ਹੀ ਜਦੋਂ ਕਿਸੇ ਪਰਿਵਾਰ ਦੇ ਵਿੱਚ ਕੋਈ ਸਰੀਰਕ ਕਮਜ਼ੋਰੀ ਵਾਲਾ ਅਸਮਰਥਤਾ ਵਾਲਾ ਬੱਚਾ ਪੈਦਾ ਹੋ ਜਾਂਦਾ ਤਾਂ ਪਰਿਵਾਰ ਦੇ ਵਿੱਚ ਇੱਕ ਹੁੰਦਾ ਵੀ ਉਹਦੇ ਬਾਰੇ ਤਰਸ ਤੇ ਉਹਦੇ ਬਾਰੇ ਜ਼ਿਆਦਾ ਓਵਰ ਪ੍ਰੋਟੈਕਟਿਵ ਹੋ ਜਾਂਦੇ ਨੇ ਪੇਰੈਂਟਸ। ਤਾਂ ਉੱਦਾਂ ਕਰਕੇ ਮਤਲਬ ਮੇਰੇ ਪੇਰੈਂਟਸ ਨੇ ਮੈਨੂੰ ਸਕੂਲ ਨਹੀਂ ਲਗਾਇਆ ਵੀ ਕਿਤੇ ਇਹ ਰੋਡ 'ਤੇ ਜਾਊਗਾ ਤਾਂ ਇਹਦੇ ਨਾਲ ਕੋਈ ਮਿਸਹੈਪਨਿੰਗ ਹੋ ਜਾਵੇ, ਐਕਸੀਡੈਂਟ ਹੋ ਜਾਵੇ, ਹੈ ਨਾ, ਕੁਛ ਵੀ ਹੋ ਸਕਦਾ। ਉਹ ਇਮੈਜੀਨੇਸ਼ਨ ਉਹਨਾਂ ਦੀ ਹੋਣੀ ਆ ਵੀ ਹੁਣ ਉਹ ਮੈਂ ਨਹੀਂ ਕਰ ਸਕਦਾ, ਅਤੇ ਉਹਨਾਂ ਨੇ ਮੈਨੂੰ ਸਕੂਲ ਨਹੀਂ ਪਾਇਆ। ਅਤੇ ਇਸੇ ਤਰ੍ਹਾਂ ਉਮਰ ਬੀਤਦੇ ਗਈ, ਟੀਨੇਜ ਆ ਗਈ, 17 ਸਾਲ ਦੀ ਉਮਰ ਤੱਕ ਮੈਂ ਪਹੁੰਚ ਗਿਆ। ਫਿਰ ਵੀ ਮੇਰੀ ਐਜੂਕੇਸ਼ਨ ਕੁਛ ਨਹੀਂ ਸੀਗੀ, ਸਿਵਾਏ ਇਹ ਸੀਗੀ ਕਿ ਮੈਂ ਇੱਕ ਪੜ੍ਹੇ ਲਿਖੇ ਪਰਿਵਾਰ ਨੂੰ ਬਿਲੋਂਗ ਕਰਦਾ ਸੀ, ਤਾਂ ਇਸ ਲਈ ਮਤਲਬ ਮੈਨੂੰ ਪੰਜਾਬੀ ਲਿਖਣੀ ਪੜ੍ਹਨੀ ਘਰੋਂ ਸਿਖਾ ਦਿੱਤੀ ਗਈ ਸੀ। ਅਤੇ ਮੈਂ ਮਤਲਬ ਸ਼ਾਇਦ 10 ਕੁ ਸਾਲ ਦੀ ਉਮਰ ਤੋਂ ਪੰਜਾਬੀ ਟ੍ਰਿਬਿਊਨ ਦਾ ਪਾਠਕ ਸੀਗਾ। ਉਹ ਵੀ ਪਾਠਕ ਇਸ ਤਰ੍ਹਾਂ ਸੀਗਾ ਵੀ ਸੰਡੇ ਦੀ ਸੰਡੇ, ਕਿਉਂਕਿ ਉਹਦੇ ਵਿੱਚ ਮੈਗਜ਼ੀਨ ਸੈਕਸ਼ਨ ਆਉਂਦਾ ਹੁੰਦਾ ਸੀ, ਤਾਂ ਸੰਡੇ ਦੀ ਸੰਡੇ ਪੰਜਾਬੀ ਟ੍ਰਿਬਿਊਨ ਆਉਂਦਾ ਸੀ, ਅਤੇ ਮੈਂ ਉਸ ਨੂੰ ਪੂਰਾ ਹਫ਼ਤਾ ਉਸੇ ਨੂੰ ਪੜ੍ਹੀ ਜਾਣਾ, ਉਹਦੀ ਇਕੱਲੀ ਖਬਰ ਪੜ੍ਹੀ ਜਾਣੀ ਹੈ ਨਾ। ਅਤੇ ਇਸ ਤਰ੍ਹਾਂ ਮੈਨੂੰ ਪੰਜਾਬੀ ਦੇ ਨਾਲ ਮੈਂ ਜੁੜਿਆ ਹੋਇਆ ਸੀਗਾ, ਪੜ੍ਹ ਲੈਂਦਾ ਸੀ। ਅਤੇ ਜਦੋਂ ਮੈਂ 17 ਸਾਲ ਦਾ ਹੋਇਆ ਤਾਂ ਮੇਰੇ ਵੱਡੇ ਬ੍ਰਦਰ ਦੀ ਮੈਰਿਜ ਹੋਈ, ਤਾਂ ਉਹ ਜਿਹੜੇ ਭਾਬੀ ਜੀ ਆਏ ਉਹਨਾਂ ਨੇ ਦੇਖਿਆ ਵੀ ਮੁੰਡਾ ਚਲੋ ਇੱਦਾਂ ਹੈਗਾ ਸਰੀਰਕ ਪੱਖ ਤੋਂ, ਪਰ ਇਹਦਾ ਦਿਮਾਗ ਥੋੜ੍ਹਾ ਕੰਮ ਕਰਦਾ ਹੈਗਾ ਹੈ ਨਾ। ਅਤੇ ਉਹਨਾਂ ਨੇ ਫਿਰ ਪਤਾ ਕਰਿਆ ਵੀ ਇਹਦੀ ਐਜੂਕੇਸ਼ਨ ਨੂੰ ਕਿਵੇਂ ਅੱਗੇ ਤੋਰਿਆ ਜਾਵੇ। ਤਾਂ ਫਿਰ ਪਰਿਵਾਰ ਨੂੰ ਪਤਾ ਲੱਗਿਆ ਵੀ ਜਿਹੜੇ ਅਪਾਹਜ ਬੰਦੇ ਹੁੰਦੇ ਨੇ, ਬੱਚੇ ਹੁੰਦੇ ਨੇ, ਉਹਨਾਂ ਨੂੰ ਜੇ ਉਹਨਾਂ ਦਾ ਡਿਸੇਬਿਲਿਟੀ ਸਰਟੀਫਿਕੇਟ ਬਣਿਆ ਹੋਵੇ ਤਾਂ ਉਹਨਾਂ ਨੂੰ ਉਹਨਾਂ ਦੀ ਏਜ ਦੇ ਅਨੁਰੂਪ ਜਿਹੜੀ ਕਲਾਸ ਹੈਗੀ ਆ ਉਹਦੇ ਵਿੱਚ ਅਪੀਅਰ ਕਰਵਾਇਆ ਜਾ ਸਕਦਾ ਐਜ਼ ਏ ਪ੍ਰਾਈਵੇਟ ਕੈਂਡੀਡੇਟ, ਹੈ ਨਾ। ਤਾਂ ਫਿਰ ਮਤਲਬ ਉਦੋਂ ਮੇਰੀ 17 ਸਾਲ ਦੀ ਉਮਰ ਸੀ, ਤਾਂ ਘਰਦਿਆਂ ਨੇ ਸੋਚਿਆ ਵੀ ਜੇ ਇਹਨੂੰ 5ਵੀਂ 'ਚ ਬਿਠਾ ਦਾਂਗੇ ਤਾਂ ਉਹ ਏਜ ਦੇ ਕ੍ਰੋਨੋਲੋਜੀਕਲ ਏਜ ਦੇ ਹਿਸਾਬ ਨਾਲ ਇਹ ਸਾਰੀ ਉਮਰ ਪੜ੍ਹਾਈ ਤੋਂ ਪਿੱਛੇ ਹੀ ਰਹੂਗਾ, ਹੈ ਨਾ, ਵੀ ਉਮਰ ਦੇ ਸਮਝ ਹੀ ਸਕਦੇ ਤੁਸੀਂ ਜਿਹੜਾ ਕੋਹੋਰਟ ਹੁੰਦਾ। ਅਤੇ ਜੇ 8ਵੀਂ ਤੋਂ 10ਵੀਂ 'ਚ ਬਿਠਾਵਾਂਗੇ ਵੀ 17 ਸਾਲ ਦਾ ਬੱਚਾ ਵੈਸੇ ਤਾਂ 10ਵੀਂ 'ਚ ਹੋਣਾ ਚਾਹੀਦਾ, ਤਾਂ ਫਿਰ ਉਹ ਇਮੀਡੀਏਟਲੀ ਪੜ੍ਹਾਈ ਬਹੁਤ ਔਖੀ ਹੋ ਜਾਣੀ ਹੈ ਨਾ। 11ਵੀਂ 12ਵੀਂ ਆ ਜਾਣੀ ਹੈ ਇੱਕ ਪੇਪਰਾਂ ਤੋਂ ਬਾਅਦ, ਤਾਂ ਉਹ ਫਿਰ ਕੈਚ ਨਹੀਂ ਕਰੀ ਜਾਣੀ, ਉਹ ਫਿਰ ਸਾਰੀ ਉਮਰ ਪੜ੍ਹਾਈ ਨਾਲ ਯੁੱਧ ਜਿਹਾ ਚੱਲੀ ਜਾਊਗਾ ਜੀ। ਫਿਰ ਉਹਨਾਂ ਨੇ ਇੱਕ ਤਰ੍ਹਾਂ ਸੋਚਿਆ ਕਿ ਮਿਡਲ ਤੋਂ ਸ਼ੁਰੂ ਕਰ ਲੈਂਦੇ ਹਾਂ ਵੀ ਚਲੋ। ਉਹਨਾਂ ਨੇ 8ਵੀਂ ਦੇ ਪੇਪਰ ਭਰਤੇ, ਅਤੇ ਉਦੋਂ ਮਤਲਬ ਉਹੀ ਸਮਾਂ ਸੀ ਅਕਤੂਬਰ ਦੇ ਵਿੱਚ ਜਦੋਂ ਮੇਰੇ ਫਾਰਮ ਭਰੇ, ਉਦੋਂ ਮੈਂ ਅੰਗਰੇਜ਼ੀ ਨੂੰ ਸੀਰੀਅਸਲੀ ਸਿੱਖਣਾ ਸ਼ੁਰੂ ਕਰਿਆ ਅਤੇ ਫਿਰ 8ਵੀਂ ਦੇ ਪੇਪਰ ਦਿੱਤੇ। ਅਤੇ ਇਸ ਤਰ੍ਹਾਂ ਮੇਰਾ ਜਿਹੜਾ ਅਕੈਡਮਿਕ ਜੀਵਨ ਸੀਗਾ ਉਹ ਸ਼ੁਰੂ ਹੋਇਆ। ਉਸ ਤੋਂ ਬਾਅਦ ਫਿਰ ਚੱਲੀ ਗਿਆ। ਅਤੇ ਮਤਲਬ ਇੱਕ ਪਰਮਾਤਮਾ ਨੇ ਤੁਸੀਂ ਕਹਿ ਲਓ ਇਹ ਨਜ਼ਰੀਆ ਸੀਗਾ ਵੀ ਫੇਲ ਨਹੀਂ ਹੋਣਾ ਗੁਰਕਿਰਪਾਲ ਸਿੰਘ, ਹੈ ਨਾ। ਜੇ ਫੇਲ ਹੋ ਗਿਆ ਤਾਂ ਪਤਾ ਨਹੀਂ ਕਿੱਥੇ ਬ੍ਰੇਕ ਲੱਗ ਜਾਣ, ਅਤੇ ਫੇਲ ਨਹੀਂ ਹੋਣਾ ਵੀ ਜਿਵੇਂ ਨਾ ਕਿਵੇਂ ਗੱਡੀ ਅੱਗੇ ਤੋਰਨੀ ਹੈ। ਫਿਰ ਬਸ +2 ਵੀ ਮੇਰੀ ਪ੍ਰਾਈਵੇਟ ਹੋਈ, ਫਿਰ ਗ੍ਰੈਜੂਏਸ਼ਨ ਵੀ ਐਜ਼ ਅ ਕੋਰਸਪੋਂਡੈਂਸ ਪੰਜਾਬੀ ਯੂਨੀਵਰਸਿਟੀ ਤੋਂ ਹੋਈ, ਅਤੇ ਫਿਰ B.Ed ਮਸਤੂਆਣਾ ਸਾਹਿਬ ਤੋਂ ਹੋਈ, ਫਿਰ ਪਟਿਆਲੇ ਤੋਂ M.Ed ਕਰੀ ਮੈਂ, ਹੈ ਨਾ। ਅਤੇ ਉਹ ਕਰਦੇ ਜਦੋਂ ਮੈਂ B.Ed ਕਰ ਰਿਹਾ ਸੀ ਤਾਂ ਟੀਚਰ ਸੀਗੇ ਉਹਨਾਂ ਨੇ ਕਿਹਾ ਵੀ ਤੂੰ M.Ed ਕਰ ਲੈ, ਹੈ ਨਾ।
ਤੇਰਾ ਐਜੂਕੇਸ਼ਨ ਕਾਲਜਾਂ 'ਚ ਫਿਊਚਰ ਬਣ ਜੂਗਾ। ਜਦੋਂ ਐਮ.ਐਡ ਕਰਨ ਗਿਆ ਤਾਂ ਉਹ ਕਹਿੰਦੇ ਵੀ ਤੂੰ PhD ਕਰ ਲੈ, ਹੈ ਨਾ। ਅਤੇ ਉਹ ਫਿਰ ਮੈਂ PhD ਕਰਨ ਲੱਗ ਗਿਆ, ਅਤੇ ਉਹ ਫਿਰ ਮੈਂ UGC JRF ਦੇ ਨਾਲ ਸਕੋਲਰਸ਼ਿਪ ਦੇ ਨਾਲ PhD ਕਰੀ। ਅਤੇ ਉਦੋਂ ਮੈਨੂੰ ਬਹੁਤ ਉਹ ਲੱਗਦਾ ਸੀ ਵੀ ਹਾਂ ਮੈਂ PhD ਕਰ ਲਈ ਨਾ। ਪਰ ਫਿਰ ਬਾਅਦ ਦੇ ਵਿੱਚ ਮੈਂ ਜਦੋਂ ਐਜੂਕੇਸ਼ਨ ਲੈਡਰ ਦੀ ਵੀ ਸਮਝ ਆਈ, ਫਿਰ ਮੈਂ ਦੇਖਿਆ ਵੀ ਜਿਹੜੇ ਨਾਰਮਲ ਬੱਚੇ ਹੁੰਦੇ ਨੇ ਨਾ, ਉਹ ਪਹਿਲੀ ਜਮਾਤ ਤੋਂ ਮਤਲਬ ਛੋਟੇ ਛੋਟੇ ਬੱਚੇ ਹੁੰਦੇ ਨੇ, ਉਹਨਾਂ ਨੂੰ ਸਕੂਲ ਪਾ ਦਿੰਦੇ ਨੇ। ਉਹ 10ਵੀਂ 11ਵੀਂ ਕਰਦੇ ਕਰਦੇ ਥੱਕ ਜਾਂਦੇ ਨੇ, ਫਿਰ ਉਹ ਕਹਿੰਦੇ ਨੇ ਵੀ ਹੁਣ ਨਹੀਂ ਕਰਦੇ, ਫਿਰ ਮਾਂ ਬਾਪ ਝਿੜਕਦੇ ਵੀ ਤੂੰ ਪੜ੍ਹ ਲਾ ਹੈ ਨਾ। ਅਤੇ ਪਰ ਮੇਰੇ ਨਾਲ ਕੀ ਹੋਇਆ ਵੀ ਜਿਵੇਂ ਮੇਰੀ ਐਜੂਕੇਸ਼ਨ ਸਟਾਰਟ ਹੀ 8ਵੀਂ ਤੋਂ ਹੋਈ, ਇੱਕ ਤਰ੍ਹਾਂ ਨਾਲ ਮੇਰੀ PhD 10ਵੀਂ ਹੋਈ, ਹੈ ਨਾ। ਵੀ ਮੈਟਰੀਕੂਲੇਸ਼ਨ ਤੱਕ ਉਹਨਾਂ ਕੀ ਮੈਂ ਪੜ੍ਹਿਆ, ਪਰ ਉਹ ਮਤਲਬ ਹੋ ਗਈ ਵੀ ਹਾਂ ਇਹ PhD ਹੋ ਗਈ। ਮੈਨੂੰ ਵੀ ਬੜੀ ਹੈਰਾਨੀ ਹੋਈ, ਅਤੇ ਇੱਦਾਂ ਕਰਕੇ ਫਿਰ ਡਾਕਟਰੇਟ ਹੋ ਗਈ। ਅਤੇ 2018 ਦੇ ਵਿੱਚ ਸਾਨੂੰ ਮਤਲਬ ਕਨਵੋਕੇਸ਼ਨ ਛੱਡੀ। ਜੀ ਦਰਸ਼ਕੋ, ਅੱਜ ਸਾਡੇ ਨਾਲ ਜੁੜੇ ਹੋਏ ਨੇ ਡਾਕਟਰ ਗੁਰਕਿਰਪਾਲ ਜੀ। ਤੇ ਡਾਕਟਰ ਗੁਰਕਿਰਪਾਲ ਜੀ, ਤੁਸੀਂ ਦੱਸਿਆ ਵੀ ਜਦੋਂ ਸ਼ੁਰੂਆਤੀ ਦੌਰ ਸੀ ਤਾਂ ਘਰਦਿਆਂ ਨੇ ਸੋਚਿਆ ਵੀ ਕਿਤੇ ਬੱਚੇ ਨੂੰ ਕੋਈ ਸਮੱਸਿਆ ਨਾ ਆ ਜੇ, ਇਸ ਕਰਕੇ ਪੜ੍ਹਾਈ ਦੇ ਜਿਹੜੇ ਸ਼ੁਰੂਆਤੀ ਜੋ ਸਾਲ ਸੀਗੇ ਉਹਨਾਂ ਦੇ ਵਿੱਚ ਮਤਲਬ ਹਰ ਕਲਾਸ 'ਚ ਤੁਹਾਨੂੰ ਬੈਠਣ ਦਾ ਮੌਕਾ ਨਹੀਂ ਮਿਲਿਆ। ਪਰ ਹੁਣ ਮੇਰਾ ਜੋ ਅਗਲਾ ਸਵਾਲ ਹੈ ਉਹ ਇਹ ਬਣਦਾ ਕਿ ਬਈ ਜਦੋਂ ਤੁਸੀਂ 8ਵੀਂ ਤੋਂ ਲੈ ਕੇ ਜਾਂ ਫਿਰ ਅੱਗੇ PhD ਤੱਕ ਤੁਸੀਂ ਆਪਦੀ ਪੜ੍ਹਾਈ ਕੀਤੀ, ਸੰਪੂਰਨ ਕੀਤੀ, ਤੁਸੀਂ ਵੱਖ-ਵੱਖ ਥਾਵਾਂ ਤੇ ਗਏ, ਵੱਖ-ਵੱਖ ਯੂਨੀਵਰਸਿਟੀਆਂ ਦੇ ਵਿੱਚ ਤੁਹਾਡਾ ਵਾਹ ਪਿਆ ਪ੍ਰੋਫੈਸਰ ਸਾਹਿਬਾਨਾਂ ਨਾਲ, ਵਿਦਿਆਰਥੀਆਂ ਨਾਲ। ਤੁਸੀਂ ਜਦੋਂ ਆਪਣੀ ਜ਼ਿੰਦਗੀ ਦੇ ਇਸ ਸਫ਼ਰ ਨੂੰ ਆਪਾਂ ਕਹੀਏ ਵੀ ਹੰਢਾ ਰਹੇ ਸੀ, ਕਿ ਉਦੋਂ ਤੁਹਾਨੂੰ ਮਾਨਸਿਕ ਰੂਪ ਦੇ ਵਿੱਚ ਕੁਝ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ, ਜਾਂ ਫਿਰ ਜੋ ਤੁਹਾਨੂੰ ਲੋਕ ਮਿਲਦੇ ਸੀ ਇਸ ਸਮੇਂ ਦੌਰਾਨ ਉਹ ਜ਼ਿਆਦਾਤਰ ਤੁਹਾਨੂੰ ਸਹਿਯੋਗ ਕਰਦੇ ਸੀ, ਜਾਂ ਅੱਗੇ ਤੁਹਾਡੇ ਵਾਸਤੇ ਕੀ ਮੌਕੇ ਹੋ ਸਕਦੇ ਆ, ਇਸ ਪ੍ਰਤੀ ਤੁਹਾਨੂੰ ਕਿੱਥੋਂ ਪ੍ਰੇਰਨਾ ਮਿਲੀ, ਜਾਂ ਕਿਵੇਂ ਤੁਸੀਂ PhD ਦੇ ਲੈਵਲ ਤੱਕ ਪਹੁੰਚੇ? ਇਸ ਬਾਰੇ ਥੋੜ੍ਹਾ ਜਿਹਾ ਆਪਣੇ ਉਸ ਸਫ਼ਰ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਜਾਣੂ ਕਰਵਾਓ। ਜਿੱਥੇ ਤੱਕ ਮੈਂ ਆਪਣੇ ਮਤਲਬ ਜਿਹੜੇ ਸਾਡੇ ਹਮਜਮਾਤੀ ਹੁੰਦੇ ਨੇ, ਜਿਹਨੂੰ ਪੀਅਰ ਗਰੁੱਪ ਵੀ ਅਸੀਂ ਕਹਿ ਦਿੰਦੇ ਹਾਂ, ਕਿਸੇ ਵੀ ਏਜ ਗਰੁੱਪ 'ਚ ਹੁੰਦਾ, ਅਤੇ ਉਹਦੇ ਬਾਰੇ ਮੈਂ ਗੱਲ ਕਰਾਂ ਤਾਂ ਉਹਦੇ ਵਿੱਚ ਮੈਂ ਦੇਖਿਆ ਵੀ ਜਿਹੜੇ ਏਬਲ ਬੋਡੀਡ ਸਟੂਡੈਂਟ ਹੁੰਦੇ ਸੀਗੇ, ਹੈ ਨਾ, ਵੀ ਜਿਹੜੇ ਮਤਲਬ ਜਿਹਨਾਂ ਨੂੰ ਆਪਾਂ ਤੰਦਰੁਸਤ ਕਹਿ ਦਿੰਦੇ ਹਾਂ, ਹੈ ਨਾ। ਅਤੇ ਉਹਨਾਂ ਦਾ ਕੀ ਹੁੰਦਾ ਕਿ ਉਹਨਾਂ ਦਾ ਅਲੱਗ ਤੋਂ ਗਰੁੱਪ ਹੁੰਦਾ, ਕਿਉਂਕਿ ਸਾਡੇ ਵਰਗੇ ਜਿਹੜੇ ਵਿਦਿਆਰਥੀ ਹੁੰਦੇ ਨੇ ਉਹ ਉਹਨਾਂ ਦੇ ਨਾਲ ਭੱਜ ਕੇ ਜਾ ਨਹੀਂ ਸਕਦੇ। ਉਹ ਜੇ ਉਹਨਾਂ ਨੂੰ ਚਾਹ ਦੀ ਜਾਂ ਲੰਚ ਬ੍ਰੇਕ ਕੋਈ ਵੀ ਛੁੱਟੀ ਹੋਈ ਹੈ, ਉਸ ਮਿੱਥੇ ਸਮੇਂ ਦੇ ਦੌਰਾਨ ਉਹਨਾਂ ਦੇ ਨਾਲ ਜਾ ਕੇ ਵਾਪਸ ਨਹੀਂ ਆ ਸਕਦੇ, ਤਾਂ ਉਹਨਾਂ ਦਾ ਇੱਕ ਗਰੁੱਪ ਹੁੰਦਾ ਵੀ ਉਹ ਇਕੱਲੇ ਚਲੇ ਜਾਂਦੇ ਆ ਅਤੇ ਇਕੱਲੇ ਆ ਜਾਂਦੇ ਆ, ਹੈ ਨਾ। ਸਾਡੇ ਵਰਗਾ ਪਿੱਛੇ ਡੈਸਕ 'ਤੇ ਬੈਠਾ ਰਹਿ ਜਾਂਦਾ, ਜਾਂ ਫਿਰ ਉਹ ਆਪ ਹੀ ਕਹਿ ਦਿੰਦਾ ਵੀ ਤੁਸੀਂ ਜਾਓ, ਹੈ ਨਾ। ਅਤੇ ਉਹ ਇਸ ਤਰ੍ਹਾਂ ਦੀ ਗੱਲਬਾਤ ਚੱਲਦੀ ਰਹਿੰਦੀ ਹੈ। ਅਤੇ ਟੀਚਰਸ ਦੇ ਵਿੱਚ ਕਾਫੀ ਟੀਚਰਸ ਵਧੀਆ ਵੀ ਮਿਲੇ, ਅਤੇ ਪਰ ਮੈਂ ਇਹ ਦੇਖਿਆ ਕਿ ਸਿੱਖਣ ਦੇ ਕਈ ਮੌਕੇ ਖੁੰਝ ਵੀ ਜਾਂਦੇ ਨੇ, ਹੈ ਨਾ। ਅਤੇ ਮਤਲਬ ਤੁਸੀਂ ਟੂਰਸ, ਐਕਸਕਰੂਜ਼ਨ ਟ੍ਰਿਪਸ ਜਿਹੜੀਆਂ ਹੁੰਦੀਆਂ ਨੇ, ਟੂਰਾਂ 'ਤੇ ਨਹੀਂ ਜਾ ਸਕਦੇ, ਅਤੇ ਤੁਸੀਂ ਉਸ ਤਰ੍ਹਾਂ ਐਕਟਿਵਲੀ ਇਨਵੋਲਵ ਨਹੀਂ ਹੋ ਪਾਉਂਦੇ। ਟੀਚਰਾਂ ਨੇ ਕਾਫੀ ਸਹਿਯੋਗ ਦਿੱਤਾ, ਪਰ ਫਿਰ ਵੀ ਅਸੀਂ ਉਸ ਕਾਰਨ ਆਪਣੀ ਲਿਮਿਟਡ ਮੋਬਿਲਿਟੀ ਕਾਰਨ ਉਨੀਆਂ ਚੀਜ਼ਾਂ ਨਹੀਂ ਸਿੱਖ ਪਾਉਂਦੇ, ਹੈ ਨਾ। ਅਤੇ ਉਦੋਂ ਜਦੋਂ ਅਸੀਂ ਪੜ੍ਹ ਰਹੇ ਸੀ ਤਾਂ ਉਦੋਂ ਨੈੱਟ ਵੀ ਇੰਨਾ ਨਹੀਂ ਸੀਗਾ ਕਿ ਤੁਸੀਂ YouTube ਤੋਂ ਸਾਰਾ ਕੁਝ ਸਮਝ ਲਓ। ਅੱਜ ਕੱਲ੍ਹ ਤਾਂ ਤੁਸੀਂ ਸਾਰਾ ਕੁਝ ਕਰ ਸਕਦੇ ਹੋ। ਪਰ ਇੱਕ ਚੀਜ਼ ਇਹ ਹੈ ਵੀ ਜਿਵੇਂ ਮੇਰੀ ਐਜੂਕੇਸ਼ਨ ਜ਼ਿਆਦਾਤਰ ਹੋਮ ਬੇਸਡ ਰਹੀ, ਹੈ ਨਾ। ਮੇਰਾ ਜਿਹੜਾ ਮੁੱਢਲੀ ਉਮਰ ਦੇ ਵਿੱਚ ਜਾਂ ਅਪ ਟੂ ਟੀਨਏਜ ਜਿਹੜਾ ਇੰਟਰੈਕਸ਼ਨ ਸੀਗਾ ਉਹ ਸਿਰਫ ਆਪਣੇ ਸਿਬਲਿੰਗਸ ਤੱਕ ਸੀਮਿਤ ਸੀਗਾ। ਤਾਂ ਪਰਿਵਾਰ ਦੇ ਵਿੱਚ ਤਾਂ ਇਹ ਹੁੰਦਾ ਵੀ ਤੁਸੀਂ ਕਿਸੇ ਨਾਲ ਤੁਸੀਂ ਬੋਲਦੇ ਵੀ ਹੋ, ਨਹੀਂ ਵੀ ਬੋਲਦੇ ਹੋ, ਤਾਂ ਤੁਹਾਡਾ ਕੰਮ ਹੁੰਦੇ ਰਹਿੰਦੇ ਨੇ, ਤੁਹਾਨੂੰ ਮਹਿਸੂਸ ਨਹੀਂ ਹੁੰਦਾ। ਪਰ ਉਹ ਜਦੋਂ ਐਕਸਪੈਕਟੇਸ਼ਨ ਤੁਸੀਂ ਬਾਹਰ ਲੈ ਕੇ ਚਲੇ ਜਾਂਦੇ ਹੋ ਕਿ ਇਹ ਵੀ ਮੇਰੇ ਭੈਣਾਂ ਭਰਾਵਾਂ ਵਰਗੇ ਨੇ ਜਾਂ ਇਹ ਵੀ ਚੰਗੇ ਹੀ ਨੇ, ਹੈ ਨਾ, ਫਿਰ ਉਹ ਜਿਹੜਾ ਕਲੈਸ਼ ਹੁੰਦਾ ਉਹ ਕਈ ਵਾਰੀ ਮੈਂਟਲੀ ਤੌਰ 'ਤੇ ਪ੍ਰੈਸ਼ਰ ਦੇਣ ਵਾਲਾ ਹੁੰਦਾ, ਹੈ ਨਾ। ਉਹਨਾਂ ਪ੍ਰੈਸ਼ਰਾਂ ਦਾ ਸਾਹਮਣਾ ਮੈਨੂੰ ਵੀ ਕਰਨਾ ਪਿਆ ਵੀ ਕਿੱਦਾਂ ਦੀ ਚੀਜ਼ਾਂ ਚੱਲ ਰਹੀਆਂ ਨੇ, ਇਹ ਤਾਂ ਬਿਲਕੁਲ ਹੀ ਉਲਟ ਸਮਾਜ ਹੈਗਾ, ਹੈ ਨਾ। ਅਤੇ ਫਿਰ ਇਹ ਹੋ ਜਾਂਦਾ ਵੀ ਟੀਚਰਸ ਦੇ ਵਿੱਚ ਕਈਆਂ ਦੇ ਵਿੱਚ ਮੈਂ ਨਹੀਂ ਕਹਿੰਦਾ ਵੀ ਉਹ ਨੋਇੰਗਲੀ ਕਰਦੇ ਸੀ ਜਾਂ ਡੈਲੀਬਰੇਟਲੀ ਕਰਦੇ ਸੀ, ਪਰ ਮੈਂ ਇਹ ਦੇਖਿਆ ਵੀ ਟੀਚਰਸ ਇੱਕ ਗਿਵ ਐਂਡ ਟੇਕ ਦਾ ਜਿਵੇਂ ਇੱਕ ਰਿਲੇਸ਼ਨ ਜਿਹਾ ਹੈਗਾ, ਉਹਦੇ 'ਚ ਮੈਂ ਦੇਖਿਆ ਵੀ ਟੀਚਰਸ ਉਹਨਾਂ ਬੱਚਿਆਂ ਨੂੰ, ਏਬਲ ਬੋਡੀਡ ਬੱਚਿਆਂ ਨੂੰ ਨੇੜੇ ਰੱਖਦੇ, ਉਹ ਆਸੇ ਪਾਸੇ ਬੈਠੇ ਹੁੰਦੇ, ਗੱਲਾਂ ਕਰ ਰਹੇ ਹੁੰਦੇ, ਅਤੇ ਮੈਨੂੰ ਕਹਿ ਦਿੱਤਾ ਜਾਂਦਾ ਵੀ ਤੂੰ ਠੀਕ ਹੈ ਹੁਣ ਕੱਲ੍ਹ ਨੂੰ ਆ ਜੀ, ਹੈ ਨਾ। ਜਾਂ ਸ਼ਾਇਦ ਉਹ ਕਹਿੰਦੇ ਸੀ ਵੀ ਇਹ ਬੈਠਾ ਔਖਾ ਹੋ ਗਿਆ ਹੋਊਗਾ, ਇਹ ਚਲਿਆ ਜਾਵੇ ਜਾਂ ਕੁਛ ਵੀ ਹੈ। ਪਰ ਮੈਨੂੰ ਲੱਗਦਾ ਸੀ ਵੀ ਜਦੋਂ ਮੈਨੂੰ ਇਹ ਕਹਿੰਦੇ ਸੀ ਵੀ ਤੂੰ ਚਲਿਆ ਜਾ, ਹੈ ਨਾ, ਤਾਂ ਮੇਰੇ ਤੋਂ ਜਿਹੜੀ ਉਹ ਇੱਕ ਗੈਰ ਰਸਮੀ ਇੱਕ ਦੂਰੀ ਜੀ ਬਣਾਉਣ ਦਾ ਉਹ ਦੂਰੀ ਜੀ ਬਣ ਜਾਂਦੀ ਸੀ। ਵੀ ਮੈਨੂੰ ਲੱਗਦਾ ਸੀ ਵੀ ਜਿਹੜੀਆਂ ਗੱਲਾਂ ਇਹ ਬੈਠੇ ਸਿੱਖ ਰਹੇ ਨੇ ਉਹ ਮੈਂ ਨਹੀਂ ਸਿੱਖ ਪਾ ਰਿਹਾ, ਪਰ ਮੈਂ ਉਹਨਾਂ ਦਾ ਕਿਹਾ ਹੋਇਆ ਮੰਨ ਕੇ ਚੱਲਿਆ ਵੀ ਜਾਂਦਾ ਸੀ, ਹੈ ਨਾ। ਤਾਂ ਉਹਦੇ ਵਿੱਚ ਫਿਰ ਮੈਨੂੰ ਇਹ ਵੀ ਲੱਗਦਾ ਸੀ ਵੀ ਸ਼ਾਇਦ ਮੈਂ ਉਹ ਕੰਮ ਇਹਨਾਂ ਦੇ ਨਹੀਂ ਸੰਵਾਰ ਸਕਦਾ ਜਿਹੜੇ ਇੱਕ ਏਬਲ ਬੋਡੀਡ ਸਟੂਡੈਂਟ ਸੰਵਾਰ ਸਕਦਾ, ਵੀ ਮਤਲਬ ਉਹਨਾਂ ਦੇ ਲਈ ਕੁਛ ਬਾਹਰ ਜਾ ਕੇ ਕਰਨਾ, ਕੋਈ ਕੰਮ ਕਰਨਾ, ਜਿਵੇਂ ਉਹਨਾਂ ਨੇ ਕੋਈ ਚੈੱਕ ਲਾਉਣੇ ਆ ਜਾਂ ਕੁਛ ਕਰਨਾ, ਹੈ ਨਾ, ਵੀ ਉਹ ਸ਼ਾਇਦ ਮੈਂ ਨਹੀਂ ਕਰ ਸਕਦਾ। ਇਸ ਲਈ ਇਹਨਾਂ ਨੂੰ ਲੱਗਦਾ ਵੀ ਚਲੋ ਠੀਕ ਹੈ,
ਜੀ। ਇਹਨੂੰ ਅਸੀਂ ਪੜ੍ਹਾਉਣਾ ਹੀ ਹੈ ਤਾਂ ਪੁੰਨ ਹੀ ਹੈ। ਚਲੋ ਗੁਰਕਿਰਪਾਲ ਜੀ, ਜਿਵੇਂ ਆਪਾਂ ਗੱਲ ਕਰ ਰਹੇ ਸੀ ਹਨਾ ਤੁਹਾਡੇ ਤਜਰਬਿਆਂ ਦੇ ਬਾਰੇ, ਤਾਂ ਇਹਦੇ ਵਿੱਚੋਂ ਹੀ ਇੱਕ ਹੋਰ ਗੱਲ ਮੇਰੇ ਦਿਮਾਗ ਦੇ ਵਿੱਚ ਇਹ ਆ ਰਹੀ ਹੈ ਵੀ ਜਦੋਂ ਤੁਸੀਂ ਵਿਚਰ ਰਹੇ ਸੀ ਆਪਣੀ ਜ਼ਿੰਦਗੀ ਦੇ ਵਿੱਚ, ਜਾਂ ਜਦੋਂ ਤੁਸੀਂ ਇਹ ਸਾਰਾ ਕੁਝ ਐਜੂਕੇਸ਼ਨਲ ਜੋ ਆਪਣਾ ਸਟੇਟਸ ਹਾਸਲ ਕਰ ਰਹੇ ਸੀ ਹਨਾ, ਤਾਂ ਉਦੋਂ ਕਾਫੀ ਸਾਰੀਆਂ ਯਾਦਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਜੁੜੀਆਂ, ਜਿਨ੍ਹਾਂ ਚੋਂ ਤਜਰਬੇ ਤੁਹਾਡੇ ਕੁਝ ਚੰਗੇ ਵੀ ਰਹੇ, ਕੁਝ ਮਾੜੇ ਵੀ ਰਹੇ ਹੋਣਗੇ, ਜਾਂ ਕਹਿ ਲਈਏ ਵੀ ਮਿੱਠੇ ਸਲੂਣੇ ਜਿਹੇ ਤਜਰਬੇ ਤੁਹਾਨੂੰ ਰਹੇ। ਤਾਂ ਹੁਣ ਜੇ ਮੈਂ ਤੁਹਾਡੇ ਤੋਂ ਇੱਕ ਵੀ ਇਸ ਤਰ੍ਹਾਂ ਦਾ ਕੁਐਸਚਨ ਜਾਂ ਪੁੱਛਾਂ ਵੀ, ਜਾਨੀ ਬਣਦਾ ਤਾਂ ਹੈ ਨਹੀਂ ਵੈਸੇ, ਪਰ ਫਿਰ ਵੀ ਆਪਾਂ ਕਈ ਵਾਰੀ ਇਮੈਜਿਨਰੀ ਦੁਨੀਆ ਦੇ ਵਿੱਚ ਚਲੇ ਜਾਂਦੇ ਆ ਵੀ ਜੇਕਰ ਤੁਹਾਨੂੰ ਕਦੇ ਮੌਕਾ ਮਿਲੇ ਕਿ ਤੁਸੀਂ ਆਪਣੇ ਵਰਗੇ ਬੱਚਿਆਂ ਲਈ ਜਾਂ ਆਪਣੇ ਵਰਗੇ ਲੋਕਾਂ ਲਈ ਕੁਝ ਕਰਨਾ ਚਾਹੋ, ਤਾਂ ਉਹ ਵੀ ਸਾਡੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝਾ ਕਰੋ, ਕਿਉਂਕਿ ਮੇਰਾ ਹੀ ਮੰਨਣਾ ਗਾ ਕਿ ਕਿਸੇ ਦੀ ਕਹੀ ਇੱਕ ਗੱਲ ਸਾਡੀ ਜ਼ਿੰਦਗੀ ਬਦਲ ਸਕਦੀ ਹੁੰਦੀ ਹੈ। ਸੋ ਹੋ ਸਕਦਾ ਹੈ ਅੱਜ ਜਿਹੜੇ ਦਰਸ਼ਕ ਨੇ ਜੋ ਤੁਹਾਡਾ ਪ੍ਰੋਗਰਾਮ ਸੁਣ ਰਹੇ ਨੇ, ਕਿਤੇ ਨਾ ਕਿਤੇ ਉਹ ਜ਼ਿੰਦਗੀ ਤੋਂ ਹਾਰ ਕੇ ਬੈਠੇ ਹੋਣ ਤੇ ਤੁਹਾਡਾ ਉਹ ਪ੍ਰੋਗਰਾਮ ਸੁਣਨ ਤੇ ਉਹਨਾਂ ਨੂੰ ਜ਼ਿੰਦਗੀ ਦੀ ਇੱਕ ਕਿਰਨ ਹੈ ਜਿਹੜੀ ਉਹ ਇਸ ਇੰਟਰਵਿਊ ਦੇ ਵਿੱਚੋਂ ਨਜ਼ਰ ਆਵੇ। ਸੋ ਤੁਸੀਂ ਕੀ ਕਰਨਾ ਚਾਹੁੰਦੇ ਹੋ ਆਪਣੇ ਵਰਗੇ ਲੋਕਾਂ ਲਈ, ਜਾਂ ਉਹ ਲੋਕਾਂ ਲਈ ਜੋ ਜ਼ਿੰਦਗੀ 'ਚ ਕਿਤੇ ਨਾ ਕਿਤੇ ਫਿਜ਼ੀਕਲ ਤੌਰ ਤੇ ਥੋੜਾ ਜਿਹਾ ਪਿੱਛੇ ਨੇ, ਪਰ ਹਾਲਾਂਕਿ ਦਿਮਾਗੀ ਤੌਰ ਤੇ ਉਹ ਬਿਲਕੁਲ ਵੀ ਘੱਟ ਨਹੀਂ ਹੈਗੇ, ਉਹਨਾਂ ਨੂੰ ਇਸ ਗੱਲ ਨੂੰ ਸਮਝਣ ਦੀ ਲੋੜ ਹੈ। ਤਾਂ ਤੁਹਾਡੀ ਕੀ ਰਾਏ ਹੈ ਇਹਦੇ ਬਾਰੇ? ਤੁਸੀਂ ਥੋੜਾ ਜਿਹਾ ਦੱਸੋ ਵੀ ਤੁਸੀਂ ਕੀ ਕਰੋਗੇ, ਕਿਉਂਕਿ ਤੁਸੀਂ ਉਹਨਾਂ ਸਿਚੁਏਸ਼ਨਸ ਦੇ ਵਿੱਚੋਂ ਖੁਦ ਲੰਘੇ ਹੋ। ਮੈਂ ਜਾਂ ਮੇਰੇ ਵਰਗੇ ਲੋਕ ਨੇ ਉਹ ਸਿਰਫ ਉੱਪਰੋਂ ਗੱਲਾਂ ਕਰ ਸਕਦੇ ਹਾਂ ਅਸੀਂ ਕਿ ਐਂ ਹੋਣਾ ਚਾਹੀਦਾ ਹੈ, ਐਂ ਕਰ ਲੈਣਾ ਚਾਹੀਦਾ ਹੈ, ਆਹ ਗੱਲ ਹੋਣੀ ਚਾਹੀਦੀ ਹੈ, ਆਹ ਠੀਕ ਹੈ, ਆਹ ਗਲਤ ਹੈ, ਪਰ ਕਿਉਂਕਿ ਤੁਸੀਂ ਖੁਦ ਇਸ ਜੋ ਸਥਿਤੀ ਹੈ ਇਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਆਪ ਤੇ ਹੰਢਾਇਆ, ਸੋ ਤੁਹਾਡਾ ਕੀ ਕਹਿਣਾ ਇਸ ਬਾਰੇ? ਹਾਂਜੀ, ਇਹ ਮਤਲਬ ਬਹੁਤ ਲੰਬਾ ਚੌੜਾ ਫੈਲਿਆ ਹੋਇਆ ਸਵਾਲ ਹੈ ਨਾ। ਇਹ ਇਸ ਸੈਂਸ 'ਚ ਵੀ ਫੈਲਿਆ ਹੋਇਆ ਵੀ ਸਵਾਲ ਹੈ ਵੀ ਇੱਕ ਬੰਦੇ ਕੋਲ ਇੱਕ ਲਿਮਿਟਡ ਲਾਈਫ ਹੁੰਦੀ ਹੈ ਤੇ ਉਹ ਕਈ ਵਾਰੀ ਬਹੁਤ ਜ਼ਿਆਦਾ ਚੀਜ਼ਾਂ ਸੋਚ ਲੈਂਦਾ ਵੀ ਮੈਂ ਕਰਾਂ ਜਾਂ ਲੋਕਾਂ ਵਾਸਤੇ। ਪਰ ਮਤਲਬ ਮੈਂ ਜੋ ਸੋਚਿਆ, ਮੈਂ ਆਪਣੀ ਲਾਈਫ ਤੋਂ ਸੋਚਿਆ ਵੀ ਮੇਰੀ ਲਾਈਫ ਦੇ ਵਿੱਚ ਜਿਹੜੀ ਡਿਸੇਬਿਲਿਟੀ ਸੀ ਉਹ ਮਤਲਬ ਜਨਮ ਦੇ ਟਾਈਮ 'ਤੇ ਹੀ ਡਾਇਗਨੋਸ ਹੋ ਗਈ, ਪਰ ਉਹਦੇ ਵਿੱਚ ਜਿਹੜੀਆਂ ਇੰਟਰਵੈਂਸ਼ਨ ਸੀਗੀਆਂ, ਮੈਡੀਕਲ ਇੰਟਰਵੈਂਸ਼ਨਸ, ਉਹ ਵੀ ਟਾਈਮ ਤੇ ਹੋਈਆਂ, ਪਰ ਫਿਰ ਵੀ ਮੇਰੀ ਟਰੀਟਮੈਂਟ ਦੇ ਵਿੱਚ ਮੈਂ ਇੱਕ ਡਿਲੇ ਦੇਖਿਆ, ਮੈਂ ਇੱਕ ਆਪਣੀ ਐਜੂਕੇਸ਼ਨ ਦੇ ਵਿੱਚ ਡਿਲੇ ਦੇਖਿਆ, ਹੈ ਨਾ। ਅਤੇ ਉਹਦੇ ਕਰਕੇ ਮੈਂ ਸਮਝਦਾ ਵੀ ਜਿਹੜੇ ਡਿਸੇਬਲ ਲੋਕ ਨੇ ਜਾਂ ਮੇਰੇ ਵਰਗੇ ਲੋਕ ਨੇ, ਡਿਸੇਬਲ ਲੋਕ ਤਾਂ ਮੈਂ ਕਹੂੰਗਾ ਵੀ ਜੇ ਉਹ ਵੱਖਰੇ ਨੇ ਤਾਂ ਮੈਂ ਕੋਈ ਚੰਗਾ ਭਲਾ ਬੰਦਾ, ਹੈ ਨਾ, ਮੈਂ ਮੇਰੇ ਵਰਗੇ ਲੋਕ ਨੇ, ਤਾਂ ਉਹਨਾਂ ਦੇ ਵਿੱਚ ਨਾ ਇੱਕ ਡਿਵੈਲਪਮੈਂਟਲ ਫੇਜ਼ਸ ਦੇ ਵਿੱਚ ਬੜਾ ਡਿਲੇ ਆਉਂਦਾ। ਅਤੇ ਮੈਂ ਕੁਛ ਇਸ ਤਰ੍ਹਾਂ ਦਾ ਕੋਈ ਸੰਸਥਾ ਕਾਇਮ ਕਰਨੀ ਚਾਹੂੰਗਾ ਪੰਜਾਬ ਦੇ ਵਿੱਚ ਕਿਤੇ ਵੀ, ਜਾਂ ਜੇ ਕੋਈ ਇਹ ਚੈਨਲ ਦੇਖ ਰਿਹਾ ਤਾਂ ਮੇਰੇ ਨਾਲ ਜੁੜਨਾ ਚਾਹੇ ਵੀ ਹਾਂ ਅਸੀਂ ਆਪਾਂ ਡਾਕਟਰ ਸਾਹਿਬ ਇੱਦਾਂ ਦਾ ਕੁਛ ਕਰਨਾ, ਕਿਸੇ ਹੋਰ ਦੀ ਵੀ ਇਹ ਇੱਛਾ ਹੋਵੇ ਨਾ, ਤਾਂ ਵੀ ਉਹ ਇੱਦਾਂ ਦੀ ਸੰਸਥਾ ਹੋਵੇ ਜਿੱਥੇ ਇਸ ਡਿਲੇ ਨੂੰ ਅਸੀਂ ਬੱਚਿਆਂ ਨੂੰ ਜਨਮ ਤੋਂ ਹੀ ਪਕੜ ਕੇ ਅਤੇ ਉਹਨਾਂ ਦੇ ਪੇਰੈਂਟਸ ਦੀ ਕਾਉਂਸਲਿੰਗ ਕਰਕੇ ਇਸ ਡਿਲੇ ਨੂੰ, ਉਹਨਾਂ ਦੇ ਇਲਾਜ ਦੇ ਡਿਲੇ ਨੂੰ, ਉਹਨਾਂ ਦੀ ਐਜੂਕੇਸ਼ਨ ਦੇ ਡਿਲੇ ਨੂੰ, ਅਤੇ ਉਹਨਾਂ ਨੂੰ ਆਸੇ ਪਾਸੇ ਜਿਹੜਾ ਮਾਹੌਲ ਮਿਲਦਾ। ਦੇਖੋ ਕੋਈ ਵੀ ਜਿਹੜਾ ਹੁੰਦਾ ਨਾ ਸਰੀਰਕ ਕਮਜ਼ੋਰੀ ਹੁੰਦੀ ਹੈ, ਉਹਨੂੰ ਅਸੀਂ ਕਹਿ ਦਿੰਦੇ ਹਾਂ ਫਿਜ਼ੀਕਲ ਇੰਪੇਅਰਮੈਂਟ ਹੁੰਦੀ ਹੈ। ਪਰ ਜਦੋਂ ਜਿਹੜੇ ਫਿਜ਼ੀਕਲ ਇੰਪੇਅਰਮੈਂਟ ਵਾਲੇ ਲੋਕ ਵੀ ਹੁੰਦੇ ਨੇ, ਉਹਨਾਂ ਦੇ ਵਿੱਚ ਇਹ ਨਹੀਂ ਹੁੰਦਾ ਵੀ ਉਹਨਾਂ ਦੀਆਂ ਸੁਪਨੇ ਨਹੀਂ ਹੁੰਦੇ ਜਾਂ ਉਹਨਾਂ ਦੀਆਂ ਸੱਧਰਾਂ ਨਹੀਂ ਹੁੰਦੀਆਂ, ਜਾਂ ਉਹ ਆਪਣੀ ਲਾਈਫ ਦੇ ਵਿੱਚ ਕੁਛ ਕਰਨਾ ਨਹੀਂ ਚਾਹੁੰਦੇ, ਉਹ ਕਰਨਾ ਚਾਹੁੰਦੇ ਨੇ, ਪਰ ਜਿਹੜਾ ਉਹਨਾਂ ਦੇ ਆਸੇ ਪਾਸੇ ਦਾ ਇਨਵਾਇਰਮੈਂਟ ਹੁੰਦਾ, ਵਾਤਾਵਰਨ ਹੁੰਦਾ, ਉਹਨਾਂ ਦਾ ਚੁਗਿਰਦਾ ਹੁੰਦਾ। ਇੱਕ ਤਾਂ ਚੁਗਿਰਦਾ ਇੱਦਾਂ ਦਾ ਹੁੰਦਾ ਭੌਤਿਕ ਤੌਰ 'ਤੇ ਕਿ ਉਹਦੇ ਵਿੱਚ ਬਹੁਤ ਸਾਰੇ ਉਬੜ ਖਾਬੜ ਚੀਜ਼ਾਂ ਨੇ, ਪੌੜੀਆਂ ਨੇ, ਰੈਂਪ ਨਹੀਂ ਹੈਗੇ ਜਾਂ ਲਿਫਟ ਨਹੀਂ ਹੈਗੀ, ਹੈ ਨਾ, ਅਤੇ ਜਾਂ ਹੋਰ ਤਰ੍ਹਾਂ ਦੀਆਂ ਚੀਜ਼ਾਂ, ਸੜਕਾਂ ਟੁੱਟੀਆਂ ਹੋਈਆਂ ਨੇ ਕਿ ਉਹ ਪਹੁੰਚ ਹੀ ਨਹੀਂ ਸਕਦੇ ਕਿਸੇ ਥਾਂ 'ਤੇ। ਉਹ ਸਿੱਖਿਆ ਹਾਸਲ ਕਰਨ ਦੇ ਲਈ ਕਲਾਸਰੂਮ ਇੰਨੇ ਉੱਚੇ ਨੇ ਕਿ ਉਹ ਕਲਾਸਰੂਮ ਤੱਕ ਨਹੀਂ ਪਹੁੰਚ ਸਕਦੇ, ਹੈ ਨਾ। ਇੱਦਾਂ ਦੀਆਂ ਚੀਜ਼ਾਂ ਨੇ, ਉਹ ਵੀ ਕਿਸੇ ਤਰ੍ਹਾਂ ਪਾਰ ਪਾਈਆਂ ਜਾਂਦੀਆਂ ਨੇ, ਹੈ ਨਾ। ਮੈਂ ਆਪ ਵੀ ਸਾਡਾ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਜਿਵੇਂ ਡਿਪਾਰਟਮੈਂਟ ਸੀਗਾ, ਤੀਜੇ ਫਲੋਰ 'ਤੇ ਸੀ, ਤਾਂ ਪੌੜੀਆਂ ਚੜ੍ਹ ਕੇ ਮੈਂ ਚਲਿਆ ਜਾਂਦਾ ਸੀ, ਹੈ ਨਾ। ਹੋਰ ਵੀ ਕਿਤੇ ਚਲੇ ਜਾਣਾ ਤਾਂ 4-5 ਮੰਜ਼ਿਲ ਵੀ ਚੜ੍ਹ ਜਾਂਦੀਆਂ ਪੌੜੀਆਂ। ਪਰ ਉਸ ਤੋਂ ਬਾਅਦ ਜਿਹੜੀ ਰੁਕਾਵਟ ਆਉਂਦੀ ਹੈ ਉਹ ਆਉਂਦੀ ਹੈ ਕਿ ਲੋਕਾਂ ਦਾ, ਅਪੰਗ ਲੋਕਾਂ ਦੇ ਪ੍ਰਤੀ ਜਾਂ ਜਿਹੜੇ ਡਿਸੇਬਲ ਲੋਕ ਨੇ ਉਹਨਾਂ ਦੇ ਪ੍ਰਤੀ ਨਜ਼ਰੀਆ ਕੀ ਨੇ। ਉਹ ਜਾਂ ਤਾਂ ਅਪੰਗ ਲੋਕਾਂ ਨੂੰ ਇਹ ਸਮਝਦੇ ਨੇ ਕਿ ਇਹ ਸਾਥੋਂ ਊਣੇ ਲੋਕ ਨੇ, ਇਹਨਾਂ ਨੂੰ ਤਰਸ ਕੀਤਾ ਜਾਣਾ ਚਾਹੀਦਾ ਹੈ, ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ। ਮਦਦ ਵੀ ਉਹ ਸਾਡੇ ਪ੍ਰਾਈਵੇਟ ਸਪੇਸ ਦੇ ਵਿੱਚ ਘੁੱਸ ਕੇ ਕਰਨ ਦੀ ਕੋਸ਼ਿਸ਼ ਕਰਦੇ ਨੇ ਕਿ ਹਾਂ ਇਹਨਾਂ ਦੀ ਮਦਦ ਕਰਨੀ ਹੀ ਕਰਨੀ ਹੈ ਨਾ। ਅਤੇ ਜਾਂ ਫਿਰ ਉਹ ਸਮਝਦੇ ਨੇ ਵੀ ਇਹ ਬਹੁਤ ਵੱਡੇ ਕੋਈ ਜ਼ਿਆਦਾ ਹੀ ਰੱਬ ਦੇ ਬੰਦੇ ਨੇ, ਹੈ ਨਾ। ਅਤੇ ਸਾਨੂੰ ਇੱਕ ਇਨਸਾਨ ਵਾਲੀ ਸਪੇਸ ਸਮਾਜਿਕ ਚੁਗਿਰਦੇ ਦੇ ਵਿੱਚ ਜਿਹੜੀ ਆ ਉਹ ਘੱਟ ਮਿਲਦੀ ਹੈ ਨਾ। ਤਾਂ ਉਹ ਜਿਹੜਾ ਐਟੀਟਿਊਡਨਲ ਬੈਰੀਅਰ ਨੇ ਜਿਹੜੇ ਬੰਦੇ ਦੀ ਸੋਚ ਦੇ ਵਿੱਚ ਲੋਕਾਂ ਦੀ 'ਚ ਨੇ, ਉਹਦੇ ਨਾਲ ਜਿਹੜੀ ਸਾਡੀ ਜੰਗ ਹੁੰਦੀ ਹੈ ਉਹ ਜ਼ਿਆਦਾ ਹੁੰਦੀ ਹੈ। ਤਾਂ ਉਹਨਾਂ ਚੀਜ਼ਾਂ ਨੂੰ ਟੈਕਲ ਕਰਨ ਦੇ ਲਈ ਇੱਕ ਸਮਾਜ ਦੇ ਵਿੱਚ ਚੇਂਜ ਲਿਆਉਣਾ, ਉਹਦੇ ਲਈ ਪੇਰੈਂਟਸ ਦੀ ਕਾਉਂਸਲਿੰਗ ਵੀ ਬਹੁਤ ਜ਼ਰੂਰੀ ਹੈ ਕਿ ਜਦੋਂ ਉਹਨਾਂ ਦੇ ਕੋਈ ਡਿਸੇਬਲ ਬੱਚਾ ਪੈਦਾ ਹੋ ਗਿਆ ਉਹਨਾਂ ਦੀ ਕਾਉਂਸਲਿੰਗ ਕੀਤੀ ਜਾਵੇ ਵੀ ਭਾਈ ਤੁਸੀਂ ਹੁਣ ਇਹ ਨਾ ਸਮਝੋ ਵੀ ਇਹ ਸਰਾਪ ਹੈ
ਜਾਂ ਤੁਹਾਡੇ ਕਿਸੇ ਮਾੜੇ ਕਰਮਾਂ ਦਾ ਫਲ ਹੈ, ਜਾਂ ਤੁਸੀਂ ਇਸ ਨੂੰ ਬਿਨਾਂ ਵਜ੍ਹਾ ਜਿਹੜੇ ਵੈਦ ਹਕੀਮਾਂ ਦੇ ਲਿਜਾਣਾ, ਉਹਨਾਂ ਦੇ ਥੌਲੇ ਕਰਵਾਉਣੇ, ਆਹ ਕਰਵਾਉਣੇ, ਉਹਨਾਂ ਚੀਜ਼ਾਂ 'ਤੇ ਤੁਸੀਂ ਪੈਸਾ ਖਰਾਬ ਨਾ ਕਰੋ। ਸਗੋਂ ਇਹਨੂੰ ਇੱਕ ਚੰਗੀ ਸਿੱਖਿਆ, ਚੰਗਾ ਮਾਹੌਲ ਪ੍ਰਦਾਨ ਕਰਨ ਦੀ ਕੋਸ਼ਿਸ਼ ਕਰੋ, ਜਿੱਥੇ ਇਹਦਾ ਮਨੋਬਲ, ਜਿਹਨੂੰ ਪੂਰਾ ਸਮਾਜ ਡੇਗਣ ਦੇ ਉੱਤੇ ਲੱਗਿਆ ਹੋਇਆ, ਉਹ ਘੱਟੋ ਘੱਟ ਤੁਸੀਂ ਪਰਿਵਾਰ ਦੇ ਵਿੱਚ ਇਹਦਾ ਉਹ ਮਨੋਬਲ ਬਣਾਓ, ਤਾਂ ਕਿ ਜ਼ਿੰਦਗੀ ਦਾ ਸਾਹਮਣਾ ਵਧੀਆ ਤਰੀਕੇ ਦੇ ਨਾਲ ਕਰੇ। ਅਤੇ ਇਸ ਤਰ੍ਹਾਂ ਦੀ ਮੈਂ ਸੰਸਥਾ ਖੁਸ਼ਪ੍ਰੀਤ ਜੀ ਵੀ ਚਾਹੂੰਗਾ ਵੀ ਮੈਂ ਬਣਾ ਸਕਾਂ, ਪੰਜਾਬ ਦੇ ਵਿੱਚ ਕਿਤੇ ਖੜੀ ਹੋ ਸਕੇ। ਜੀ ਤੁਹਾਡੀ ਬਹੁਤ ਵਧੀਆ ਸੋਚ ਹੈ ਡਾਕਟਰ ਸਾਹਿਬ, ਤੇ ਮੈਨੂੰ ਲੱਗਦਾ ਵੀ ਸਾਡੇ ਦਰਸ਼ਕਾਂ ਨੂੰ ਵੀ ਅੱਜ ਦੀ ਜਿਹੜੀ ਇੰਟਰਵਿਊ ਹੈ ਜ਼ਰੂਰ ਪਸੰਦ ਆਊਗੀ। ਤਾਂ ਹੁਣ ਅਗਲਾ ਸਵਾਲ ਜੋ ਮਨ ਦੇ ਵਿੱਚ ਆਉਂਦਾ ਉਹ ਇਹੀ ਹੁੰਦਾ ਵੀ ਜਿਵੇਂ ਮਤਲਬ ਇੱਕ ਆਮ ਜੋ ਲੋਕਾਂ ਦੀ ਧਾਰਨਾ ਹੁੰਦੀ ਹੈ ਵੀ ਹੁਣ ਅਸੀਂ ਪੜ੍ਹ ਲਿਖ ਕੇ ਅਸੀਂ ਨੌਕਰੀ ਕਰਨੀ ਹੈ ਤਾਂ ਕਿ ਅਸੀਂ ਕਮਾਈ ਦਾ ਸਾਧਨ ਹੈ ਜਿਹੜਾ ਉਹ ਆਪਣਾ ਬਣਾ ਸਕੀਏ। ਤੇ ਜੇ ਮੈਂ ਤੁਹਾਡੀ ਗੱਲ ਕਰਾਂ ਤਾਂ ਹੁਣ PhD ਤੁਸੀਂ ਕਰੀ ਹੋਈ ਹੈ, ਤਾਂ ਕਿਹੜੇ ਵਸੀਲੇ ਨੇ ਜਿਨ੍ਹਾਂ ਰਾਹੀਂ ਤੁਸੀਂ ਆਪਣਾ ਜੋ ਖਿਆਲ ਰੱਖਣ ਵਾਸਤੇ ਕਹਿ ਲਈਏ, ਜਾਂ ਵੈਸੇ ਤਾਂ ਚਲੋ ਠੀਕ ਹੈ ਫੈਮਿਲੀ ਵੱਲੋਂ ਵੀ ਸਪੋਰਟ ਹੋਊਗੀ ਤੁਹਾਨੂੰ, ਬਟ ਫਿਰ ਵੀ ਜਦੋਂ ਆਪਾਂ ਡਿਪੈਂਡੈਂਟ ਹੋਣ ਦੀ ਗੱਲ ਕਰਦੇ ਹਾਂ, ਸੈਲਫ ਡਿਪੈਂਡੈਂਟ ਹੋਣ ਦੀ ਗੱਲ ਕਰਦੇ ਹਾਂ, ਤਾਂ ਸਾਨੂੰ ਹੁੰਦਾ ਵੀ ਸਾਡਾ ਆਪਣਾ ਕੋਈ ਕੰਮ ਹੋਵੇ ਜਾਂ ਕੋਈ ਨੌਕਰੀ ਹੋਵੇ ਜਾਂ ਕੋਈ ਰੁਜ਼ਗਾਰ ਹੋਵੇ, ਹੈ ਨਾ। ਤਾਂ ਕੀ ਕਰਦੇ ਹੋ ਤੁਸੀਂ ਕਮਾਈ ਦੇ ਲਈ? ਦੇਖੋ ਮੈਡਮ, ਵੀ ਜਿਵੇਂ PhD ਤੋਂ ਬਾਅਦ ਫੌਰਨ ਬਾਅਦ, ਹੈ ਨਾ, ਪੰਜਾਬ ਦੇ ਕਾਲਜਾਂ ਦੇ ਵਿੱਚ ਸਿਚੁਏਸ਼ਨ ਕੋਈ ਚੰਗੀ ਨਹੀਂ ਸੀ, ਤਾਂ ਮੈਂ ਪ੍ਰਾਈਵੇਟ ਕੰਪਨੀ ਦੇ ਵਿੱਚ ਚਲਾ ਗਿਆ। ਮੈਂ BBC ਵਰਲਡ ਸਰਵਿਸ ਦੇ ਵਿੱਚ ਪਹਿਲਾਂ ਐਜ਼ ਏ ਟਰਾਂਸਲੇਟਰ ਅਤੇ ਫਿਰ ਡੈਸਕ ਜਰਨਲਿਸਟ ਕੰਮ ਕੀਤਾ, ਹੈ ਨਾ। ਅਤੇ ਉਹ ਇੱਕ ਬਹੁਤ 5-6 ਸਾਲ ਦਾ ਜਿਹੜਾ ਅਰਸਾ ਸੀਗਾ, ਉਹ ਬਹੁਤ ਨਿਰਣਾਇਕ ਸੀ ਮੇਰੇ ਲਈ, ਹੈ ਨਾ। ਉਹ ਬਹੁਤ ਸਟਰਗਲ ਵਾਲਾ ਵੀ ਸੀ। ਉਹ ਇਸ ਤਰ੍ਹਾਂ ਸੀਗਾ ਕਿ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਮੈਂ ਘਰੇ ਹੀ ਰਿਹਾ, ਹੈ ਨਾ। ਤਾਂ ਇੱਕ ਪੰਜਾਬੀ ਦਾ ਮੁਹਾਵਰਾ ਵੀ ਇੱਕ ਤਾਂ ਹੁੰਦਾ, ਖੂਹ ਦਾ ਡੱਡੂ। ਤਾਂ ਮੈਂ ਆਪਣੇ ਆਪ ਨੂੰ ਸਮਝਦਾ ਸੀ ਵੀ ਮੈਂ ਖੂਹ ਦਾ ਡੱਡੂ ਨਹੀਂ ਹੈਗਾ, ਮੈਂ ਸਮਰਸੀਬਲ ਦਾ ਡੱਡੂ ਹਾਂ, ਉੱਥੋਂ ਵੀ ਸਕਰੀਨ ਦਾ ਇਹਦੇ ਵਾਲਾ, ਹੈ। ਅਤੇ ਜਦੋਂ ਫਿਰ ਮੇਰੇ ਵਰਗੇ ਦਾ 30-34 ਸਾਲ ਦੀ ਉਮਰ ਦੇ ਵਿੱਚ ਵਾਹ ਪਿਆ ਵੀ ਜਿੱਥੇ ਵਿਸ਼ਵ ਭਰ ਦਾ ਕੰਟੈਂਟ ਆ ਰਿਹਾ, ਕਹਾਣੀਆਂ ਆ ਰਹੀਆਂ ਨੇ ਕਿ ਲੋਕ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਦੇ ਵਿੱਚ ਨੇ, ਕਿੱਦਾਂ ਜੀ ਰਹੇ ਨੇ, ਅਤੇ ਉਹ ਜ਼ਿੰਦਗੀ ਬਾਰੇ ਕੀ ਸੋਚ ਰਹੇ ਨੇ, ਉਹ ਜਦੋਂ ਇੱਕ ਤਰ੍ਹਾਂ ਦਾ ਚੀਜ਼ਾਂ ਮੇਰੇ 'ਤੇ ਆਈਆਂ ਤਾਂ ਉਹਨਾਂ ਨੇ ਮੇਰਾ ਪਰਸਪੈਕਟਿਵ ਬਹੁਤ ਵਸੀਹ ਕੀਤਾ, ਹੈ ਨਾ। ਅਤੇ ਉਸ ਤੋਂ ਬਾਅਦ ਜਿਹੜੀ ਟਰਾਂਸਲੇਸ਼ਨ ਮੈਂ ਉੱਥੇ ਗਿਆ, ਉਹ ਵੀ ਮੈਂ ਟਰਾਂਸਲੇਟਰ ਦੇ ਅਹੁਦੇ 'ਤੇ ਗਿਆ। ਉਸ ਤੋਂ ਪਹਿਲਾਂ ਮੈਂ ਕਿਉਂਕਿ ਸਕੂਲ ਨਹੀਂ ਜਾ ਸਕਿਆ, ਤਾਂ ਮੇਰੀ ਮੀਡੀਅਮ ਜਿਹੜਾ ਸੀ ਉਹ ਪੰਜਾਬੀ ਸੀਗਾ। ਅਤੇ ਜਿਵੇਂ ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਪੰਜਾਬੀ ਤਾਂ ਇਹ ਹੈ ਉਹ ਹੈ ਨਾ, ਪਰ ਮੇਰਾ ਮੀਡੀਅਮ ਪੰਜਾਬੀ ਸੀਗਾ। ਅਤੇ ਕਿਤਾਬਾਂ ਜਿਹੜੀਆਂ ਹੁੰਦੀਆਂ ਸੀ ਉਹ ਅੰਗਰੇਜ਼ੀ 'ਚ ਹੁੰਦੀਆਂ ਸੀ। ਤਾਂ ਫਿਰ ਕਈ ਵਾਰੀ ਕੀ ਹੁੰਦਾ ਵੀ ਨੋਟਸ ਜਿਹੜੇ ਆਪਦੇ ਪੇਪਰ 'ਚ ਲਿਖਣ ਵਾਸਤੇ ਬਣਾਉਣੇ, ਉਹ ਅੰਗਰੇਜ਼ੀ ਤੋਂ ਪੰਜਾਬੀ 'ਚ ਤਰਜਮਾ ਕਰਕੇ ਬਣਾਉਣੇ। ਤਾਂ ਇਸ ਤਰ੍ਹਾਂ ਮਤਲਬ ਮੈਂ ਉਹ ਲੋਡ ਕਾਰਡ ਦੀ ਮਾਂ ਹੁੰਦੀ ਹੈ, ਮੈਂ ਉਸ ਤਰ੍ਹਾਂ ਅੰਗਰੇਜ਼ੀ ਤੋਂ ਪੰਜਾਬੀ ਸ਼ੁਰੂ ਕਰ ਦਿੱਤੀ, ਹੈ ਨਾ। ਅਤੇ ਉਹ ਫਿਰ ਅੱਗੇ ਜਾ ਕੇ PhD ਤੱਕ ਆਉਂਦਾ ਮਤਲਬ ਮੈਂ ਉਹਨੂੰ ਇੱਕ ਤਰ੍ਹਾਂ ਨਾਲ ਪ੍ਰੋਫੈਸ਼ਨਲ ਤੌਰ 'ਤੇ ਵੀ ਪੈਸਿਆਂ ਦੇ ਵੱਟੇ ਟਰਾਂਸਲੇਸ਼ਨ ਕਰਨ ਲੱਗ ਗਿਆ, ਹੈ ਨਾ। ਅਤੇ ਉੱਥੇ ਵੀ ਮੈਂ ਇਹੀ ਕੀਤੀ। ਅਤੇ ਹੁਣ ਵੀ ਹਾਲਾਂਕਿ ਮੈਂ ਜੋਬ ਛੱਡ ਚੁੱਕਿਆ, ਕਿਉਂਕਿ ਜੋਬ ਦੇ ਵਿੱਚ ਮੈਂ ਇਹ ਦੇਖ ਰਿਹਾ ਸੀ ਕਿ ਮੈਂ ਕਰ ਤਾਂ ਬਹੁਤ ਕੁਛ ਰਿਹਾ, ਪਰ ਮੈਂ ਉਹ ਕੁਛ ਨਹੀਂ ਕਰ ਰਿਹਾ ਜੋ ਚੀਜ਼ਾਂ ਮੈਨੂੰ ਵਾਕਈ ਖੁਸ਼ੀ ਦੇਣਗੀਆਂ ਜੀ। ਕਿਉਂਕਿ ਜਦੋਂ ਤੁਸੀਂ 30-35 ਸਾਲ ਇੱਕ ਕਮਰੇ ਦੇ ਵਿੱਚ ਕੱਟਦੇ ਹੋ ਅਤੇ ਉਸ ਤੋਂ ਬਾਅਦ ਤੁਸੀਂ ਦੁਨੀਆ 'ਚ ਜਾਂਦੇ ਹੋ, ਹੈ ਨਾ, ਤਾਂ ਤੁਸੀਂ ਨਿਸ਼ਚਿਤ ਤੌਰ 'ਤੇ ਇਹ ਨਹੀਂ ਚਾਹੋਗੇ ਕਿ ਤੁਸੀਂ ਇੱਕ ਕਮਰੇ 'ਚੋਂ ਨਿਕਲ ਕੇ ਇੱਕ ਦੂਸਰੇ ਦਫ਼ਤਰ ਦੇ ਕਮਰੇ 'ਚ ਬੈਠ ਕੇ, ਹੈ ਨਾ, ਬਾਕੀ ਦੇ 30-35 ਸਾਲ ਬਿਤਾ ਦਿਓ। ਤਾਂ ਉਹ ਸੋਚਦੇ ਹੋਏ ਫਿਰ ਮੈਂ ਪਿਛਲੇ ਸਾਲ ਉਸ ਨੌਕਰੀ ਨੂੰ ਤਾਂ ਮੈਂ ਵਿਦਾ ਕਰਤਾ, ਪਰ ਰੋਜ਼ੀ ਰੋਟੀ ਦੇ ਲਈ ਫਿਲਹਾਲ ਮੈਂ ਫਰੀਲਾਂਸ ਟਰਾਂਸਲੇਸ਼ਨ ਜਿਹੜਾ ਉਹ ਕਰ ਰਿਹਾ, ਅਤੇ ਹੋਰ ਵੀ ਥੋੜ੍ਹਾ ਬਹੁਤਾ ਕੰਮ ਕਰ ਲਈਦਾ ਪੜ੍ਹਨ ਲਿਖਣ ਦੇ ਨਾਲ ਜੁੜਿਆ ਹੋਇਆ ਜਿਹੜਾ। ਅਤੇ ਇਸ ਤਰ੍ਹਾਂ ਗੱਡੀ ਚੱਲੀ ਜਾ ਰਹੀ ਹੈ। ਪਰ ਹੁਣ ਕਿਉਂਕਿ ਮੈਂ ਡਿਸੇਬਿਲਿਟੀ ਸੈਕਟਰ ਵੱਲ ਕੰਮ ਕਰਨਾ ਚਾਹੁੰਦਾ, ਤਾਂ ਮੈਂ ਪਹਿਲਾਂ ਸਾਊਥ ਦੇ ਵਿੱਚ ਵੀ ਘੁੰਮ ਕੇ ਆਇਆ, ਹੈ ਨਾ, ਜਿਹੜੇ ਪਹਿਲਾਂ ਮੈਂ ਤੁਹਾਨੂੰ ਗੱਲਾਂ ਕਰੀਆਂ ਨੇ। ਅਤੇ ਹੁਣ ਮੈਂ ਪੰਜਾਬ ਦੇ ਵਿੱਚ ਵੀ ਐਕਸਪਲੋਰ ਕਰਨਾ ਚਾਹ ਰਿਹਾ ਕਿ ਹੁਣ ਅੱਗੇ ਮੈਂ ਕੀ ਨਵਾਂ ਕਰਾਂ ਕਿ ਜਾਂ ਕੀ ਇਸ ਤਰ੍ਹਾਂ ਦਾ ਕਰ ਸਕਾਂ ਕਿ ਜਿਹਦੇ ਨਾਲ ਮੈਂ ਆਪਣੀ ਲਾਈਫ ਨੂੰ ਵਰਥ ਲਿਵਡ ਕਹਿ ਸਕਾਂ ਕਿ ਹਾਂ ਚੰਗੀ। ਤੇ ਹੋ ਸਕਦਾ ਸਾਡੇ ਦਰਸ਼ਕਾਂ ਨੂੰ ਅੱਜ ਇਸ ਇੰਟਰਵਿਊ ਨੂੰ ਦੇਖਣ ਤੋਂ ਬਾਅਦ ਲੱਗੇ ਕਿ ਹਾਂ ਕੋਈ ਸਾਡੇ ਵਰਗਾ ਹੈ, ਸਾਡੇ ਵਰਗੀ ਸੋਚ ਰੱਖਦਾ ਹੈ ਤੇ ਅਸੀਂ ਵੀ ਇਸ ਵਿਅਕਤੀ ਦੇ ਨਾਲ ਜੁੜੀਏ। ਸੋ ਜ਼ਰੂਰ ਆਪਣਾ ਜੋ ਪਤਾ ਹੈ ਜੋ ਸੋਸ਼ਲ ਮੀਡੀਆ ਦਾ ਉਹ ਜ਼ਰੂਰ ਦੱਸੋ ਜੀ ਦਰਸ਼ਕਾਂ ਨੂੰ। ਜੀ ਜੁੜਨ ਵੀ ਮੇਰੇ ਨਾਲ ਜੁੜਨਾ ਚਾਹਣਗੇ, ਮੈਂ ਉਹਨਾਂ ਦਾ ਪਹਿਲਾਂ ਹੀ ਐਡਵਾਂਸ 'ਚ ਹੀ ਧੰਨਵਾਦ ਕਰ ਦਿੰਦਾ ਇਸ ਚੈਨਲ ਦੇ ਮਾਧਿਅਮ ਤੋਂ। ਅਤੇ ਜਿਹੜੇ ਕੋਈ ਜੁੜਨਾ ਚਾਹਣ, ਜਿਵੇਂ ਮੈਂ ਫੇਸਬੁੱਕ 'ਤੇ ਵੀ ਮੇਰੀ ਪ੍ਰੋਫਾਈਲ ਹੈਗੀ ਹੈ ਡਾਕਟਰ ਗੁਰਕਿਰਪਾਲ ਸਿੰਘ ਦੇ ਨਾਮ ਤੋਂ, YouTube ਦਾ ਚੈਨਲ ਹੈ ਡਾਕਟਰ ਗੁਰਕਿਰਪਾਲ ਸਿੰਘ ਦੇ ਨਾਮ ਤੋਂ ਹੀ, ਅਤੇ ਲਿੰਕਡਇਨ ਦੇ ਉੱਤੇ ਵੀ ਮੈਨੂੰ ਲੋਕ ਲੱਭ ਸਕਦੇ ਨੇ। ਅਤੇ ਇਸ ਤਰ੍ਹਾਂ ਮਿਲ ਗਿਲ ਕੇ ਅਸੀਂ ਕੁਛ ਦੇਖ ਸਕਦੇ ਹਾਂ ਵੀ ਜਿਵੇਂ ਪੰਜਾਬ ਇੱਕ ਮਸ਼ਹੂਰ ਹੈ ਨਾ ਕਿ ਸੇਵਾ ਲਈ, ਲੰਗਰ ਲਈ, ਅਤੇ ਜਿੱਥੇ ਵੀ ਕੋਈ ਤਰਾਸਦੀ ਹੁੰਦੀ ਹੈ ਉੱਥੇ ਅਸੀਂ ਲੋਕ ਪਹੁੰਚਦੇ ਹਾਂ ਜੀ। ਤਾਂ ਮੈਂ ਦੇਖਦਾ ਕਿ ਪੰਜਾਬ ਜਿਹੜਾ ਹੈ ਉਹ ਡਿਸੇਬਿਲਿਟੀ ਦੇ ਸੈਕਟਰ ਦੇ ਵਿੱਚ
ਖਾਸ ਕਰਕੇ ਉਨੇ ਅਸੀਂ ਕੰਮ ਨਹੀਂ ਕਰ ਪਾਏ। ਭਗਤ ਪੂਰਨ ਸਿੰਘ ਤੋਂ ਬਾਅਦ ਕੋਈ ਇੱਦਾਂ ਵੱਡਾ ਨਾਮ ਸਾਡੇ ਸਾਹਮਣੇ ਨਹੀਂ ਆਉਂਦਾ। ਅਤੇ ਅੱਜ ਮਤਲਬ ਪ੍ਰੋਫੈਸ਼ਨਲ ਸੇਵਾ ਦੀ ਲੋੜ ਹੈ ਕਿ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਜਿਨ੍ਹਾਂ ਦੀ ਸੇਵਾ ਕੀਤੀ ਜਾ ਰਹੀ ਹੈ ਉਹਨਾਂ ਨੂੰ ਵੀ ਇਹ ਨਾ ਲੱਗੇ ਕਿ ਸਾਡੇ 'ਤੇ ਤਰਸ ਕੀਤਾ ਜਾ ਰਿਹਾ, ਅਤੇ ਉਹ ਤਰਸ ਵਾਲੀ ਸੇਵਾ ਨਾ ਹੋਵੇ, ਸਗੋਂ ਉਹਨਾਂ ਦੀ ਅੱਗੇ ਵਧਣ ਦੇ ਵਿੱਚ ਇੱਕ ਇੰਪਾਵਰਿੰਗ ਮਦਦ ਹੋਵੇ, ਹੈ ਨਾ। ਤਾਂ ਉਸ ਤਰ੍ਹਾਂ ਦਾ ਕੰਮ ਕਰਿਆ ਜਾਵੇ। ਜਿਵੇਂ ਹੁਣ ਗੁਰੂ ਘਰਾਂ 'ਚ ਵੀ ਅਸੀਂ ਜਾਂਦੇ ਹਾਂ ਜਾਂ ਕਿਤੇ ਹੋਰ ਜਾਂਦੇ ਹਾਂ, ਉੱਥੇ ਐਕਸੈਸੀਬਿਲਿਟੀ ਦੀਆਂ ਬਹੁਤ ਦਿੱਕਤਾਂ ਨੇ, ਹੈ ਨਾ। ਉੱਥੇ ਮਤਲਬ ਮੇਰੀ ਲਾਈਫ ਦਾ ਵੀ ਇੱਕ ਪੜਾਅ ਰਿਹਾ ਵੀ ਜਦੋਂ ਤੱਕ ਮੈਂ ਛੋਟਾ ਸੀ ਤਾਂ ਮੈਨੂੰ ਗੁਰੂ ਘਰ ਲੈ ਜਾਂਦੇ ਸੀ ਚੱਕ ਕੇ। ਉਸ ਤੋਂ ਬਾਅਦ ਜਦੋਂ ਮੈਂ ਤੁਰ ਕੇ ਜਾਣ ਲੱਗਿਆ ਤਾਂ ਜਿਵੇਂ ਮੈਂ ਤੁਰਨ ਦੇ ਲਈ ਸਪੈਸ਼ਲ ਪਾਉਂਦਾ ਹੈਗਾ, ਹੈ ਨਾ, ਕਲਿੱਪਰ ਪਾਉਂਦਾ, ਤਾਂ ਉਹਦੇ ਉੱਤੇ ਇਤਰਾਜ਼ ਚੁੱਕਿਆ ਜਾਣਾ ਵੀ ਤੁਸੀਂ ਇਹ ਪਾ ਕੇ ਅੰਦਰ ਨਹੀਂ ਜਾ ਸਕਦੇ, ਹੈ ਨਾ, ਅਤੇ ਇਹਨੂੰ ਜੁਰਾਬਾਂ ਪਾ ਕੇ ਜਾਓ, ਹੈ ਨਾ। ਅਤੇ ਉਹ ਉਸ ਤਰ੍ਹਾਂ ਦੀਆਂ ਜਿਹੜੀਆਂ ਬੈਰੀਅਰ, ਜਿਵੇਂ ਮੈਂ ਕਿਹਾ ਵੀ ਵਾਤਾਵਰਨ ਦੇ ਬੈਰੀਅਰ ਅਤੇ ਰੁਝਾਨ ਐਟੀਟਿਊਡ ਦੇ ਬੈਰੀਅਰ ਹਟਾਉਣ ਦੀ ਜਿਹੜੀ ਲੋੜ ਹੈ, ਅਤੇ ਉਹ ਸਾਰੇ ਕੰਮ ਦੇ ਲਈ ਮਤਲਬ ਮੇਰੀ ਇੱਛਾ ਵੀ ਅਸੀਂ ਕੰਮ ਕਰੀਏ, ਅਤੇ ਜੇ ਲੋਕ ਮੇਰੇ ਨਾਲ ਜੁੜਦੇ ਨੇ ਤਾਂ ਅਸੀਂ ਕੰਮ ਕਰਾਂਗੇ। ਦੇਖੋ ਦਰਸ਼ਕੋ, ਵੈਸੇ ਤਾਂ ਮਤਲਬ ਬੜੇ ਅਸੀਂ ਨਾਮਵਰ ਸ਼ਖਸੀਅਤਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਂਦੇ ਹੁੰਦੇ ਹਾਂ, ਅਤੇ ਅੱਜ ਦੀ ਇੰਟਰਵਿਊ ਮੈਨੂੰ ਇਸ ਕਰਕੇ ਵੀ ਖਾਸ ਲੱਗੀ ਕਿਉਂਕਿ ਕੁਝ ਇਹੋ ਜਿਹੀਆਂ ਸਾਡੀ ਜ਼ਿੰਦਗੀ ਦੇ ਵਿੱਚ ਸਮੱਸਿਆਵਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਅਸੀਂ ਖੁਦ ਹੰਢਾ ਕੇ ਹੀ ਦੇਖ ਸਕਦੇ ਹਾਂ ਵੀ ਅਸੀਂ ਕਿਵੇਂ ਇਸ ਤੋਂ ਪਾਰ ਜਾ ਸਕਦੇ ਹਾਂ। ਕਿਉਂਕਿ ਕਈ ਵਾਰ ਗੱਲਾਂ ਹੁੰਦੀਆਂ, ਅਸੀਂ ਗੱਲਾਂ ਕਰਨ ਨੂੰ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰ ਲੈਂਦੇ ਹਾਂ। ਸੋ ਮੇਰਾ ਖਿਆਲ ਹੈ ਵੀ ਅੱਜ ਦੀ ਇੰਟਰਵਿਊ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ, ਅਤੇ ਇੱਕ ਵਾਰੀ ਫਿਰ ਤੋਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦੇਣ ਲਈ ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ। ਜੀ ਦਰਸ਼ਕੋ, ਇਸ ਦੇ ਨਾਲ ਹੀ ਮੈਨੂੰ ਯਾਨੀ ਖੁਸ਼ਪ੍ਰੀਤ ਸ਼ੇਰਗਿੱਲ ਨੂੰ ਤੇ ਮੇਰੇ ਨਾਲ ਸਤਪਾਲ ਮਾਨ ਨੂੰ ਅੱਜ ਦਾ ਹੀ ਪ੍ਰੋਗਰਾਮ ਇੱਥੇ ਹੀ ਸਮਾਪਤ ਕਰਨ ਦੀ ਦਿਓ ਆਗਿਆ। ਫਿਰ ਮਿਲਾਂਗੇ ਕਿਸੇ ਹੋਰ ਦਿਨ ਕਿਸੇ ਹੋਰ ਸ਼ਖਸੀਅਤ ਨਾਲ। ਤਦ ਤੱਕ ਲਈ ਰੱਬ ਰਾਖਾ।